ਟੇਬਲ 'ਤੇ ਜਿਹੜੀਆਂ ਪਿੰਡੀ ਤੋਂ ਗੱਡੀਆਂ ਆਉਂਦੀਆਂ ਨੇ ਆ ਕੇ ਦੁਬਾਰਾ ਉਹਨਾਂ ਜੋ ਟਰਨ ਟੇਬਲ 'ਤੇ ਆਉਂਦੀਆਂ ਉਹਨਾਂ ਦਾ ਮੂੰਹ ਚੇਂਜ ਕਰਕੇ ਦੁਬਾਰਾ ਪਿੰਡੀ ਵਾਲੀ ਸਾਈਡ 'ਤੇ ਉਹਨਾਂ ਨੂੰ ਕਰ ਦਿੱਤਾ। ਜਿਹੜੀ ਕਰਾਚੀ ਵੱਲੋਂ ਆਉਂਦੀਆਂ ਨੇ ਉਹ ਇੱਥੇ ਆਉਂਦੀਆਂ ਨੇ ਦੁਬਾਰਾ ਟਰਨ ਟੇਬਲ ਲਾਉਣ ਵਾਸਤੇ ਅਤੇ ਉਹਨਾਂ ਦਾ ਦੁਬਾਰਾ ਮੂੰਹ ਕਰਾਚੀ ਵੱਲ ਨੂੰ ਕਰ ਦਿੱਤਾ। ਮੋਟਰ ਖਰਾਬ ਹੁੰਦੀ ਹੈ ਨਾ ਤੇ ਫਿਰ ਮੈਨੂਅਲ ਕਰਕੇ ਮੋਟਰਾਂ ਤੇ ਫਿਰ ਉਹਨੂੰ 4-5-6 ਬੰਦੇ ਨੇ ਉਹਨੂੰ ਫਿਰ ਘੁਮਾਉਂਦੇ ਨੇ ਇੰਜਨ ਦਾ ਰੁੱਖ ਆਪਣੀ ਜਗ੍ਹਾ ਤੇ ਫਿਰ ਲੈਂਦੇ ਨੇ। ਛੋਟਾ ਇੰਜਨ ਆਉਂਦਾ ਹੈਗਾ ਨਾ ਉਹਦੀ ਕਪੈਸਿਟੀ ਘੱਟ ਹੈਗੀ, ਉਹਦਾ ਘੱਟ ਜ਼ੋਰ ਲੱਗਦਾ ਹੈਗਾ ਨਾ, 4-5 ਇੰਜਨ ਬੰਦੇ ਘੁਮਾ ਲੈਂਦੇ। ਜਦੋਂ ਵੱਡੇ ਪਾਵਰ ਆਉਂਦੀ ਹੈਗੀ ਨਾ 6,000 ਵਾਲੀ 9,000 ਵਾਲੀ ਉਹਦਾ ਵਜ਼ਨ ਜ਼ਿਆਦਾ ਹੋ ਜਾਂਦਾ, 133-134 ਟਨ ਦਾ ਵਜ਼ਨ ਹੁੰਦਾ ਹੈਗਾ, ਠੀਕ ਹੈ ਨਾ। ਉਹਨੂੰ ਫਿਰ ਜ਼ੋਰ ਲਾਉਣ ਜ਼ਿਆਦਾ ਜ਼ੋਰ ਲੱਗਦਾ, ਉਹਦੇ ਫਿਰ ਬੰਦੇ ਵੀ ਜ਼ਿਆਦਾ ਚਾਹੀਦੇ ਹੈਗੇ ਨੇ, ਕਮ ਅਜ਼ ਕਮ 6 ਬੰਦੇ ਹੋਣ ਫਿਰ ਉਹ ਘੁੰਮਦਾ ਜਾ ਕੇ। ਦੁਨੀਆ 'ਚ ਤਾਂ ਹੋ ਸਕਦਾ ਕਿ ਜਿਵੇਂ ਓਨੀ ਲਾਈਨ ਦੇ ਦੋਨੋਂ ਤਰਫ ਮੂੰਹ ਨੇ ਅਤੇ ਉੱਥੇ ਹੋ ਸਕਦਾ ਕਿ ਇਸ ਤਰ੍ਹਾਂ ਦੇ ਇੰਜਨ ਹੋਣ ਅਤੇ ਉੱਥੇ ਟਰਨ ਟੇਬਲ ਦੀ ਜ਼ਰੂਰਤ ਹੀ ਨਾ ਪੈਂਦੀ ਹੋਵੇ। ਇੱਕ ਦਿਨ 'ਚ ਕਮ ਸੇ ਕਮ 18-20 ਇੰਜਨ ਆ ਜਾਂਦੇ ਨੇ। ਮੁਸ਼ਕਲ ਤਾਂ ਕਾਫੀ ਹੁੰਦੀ ਹੈ ਕਿਉਂਕਿ ਹੁਣ 8-7 ਬੰਦੇ ਲੱਗੇ ਨੇ ਅਤੇ ਉਹ ਜ਼ੋਰ ਲਾਉਂਦੇ ਨੇ ਅਤੇ ਮੁਸ਼ਕਲ ਤਾਂ ਤੁਹਾਨੂੰ ਪਤਾ ਕਿੰਨੀ ਕੁ ਹੁੰਦੀ ਹੈ। ਜ਼ੋਰ ਤਾਂ ਆਖਰ ਲੱਗਦਾ ਹੈਗਾ, ਇਹਨਾਂ ਇਹਦਾ ਜਿਹੜਾ ਵਜ਼ਨ ਹੈਗਾ ਉਹ ਬਹੁਤ ਜ਼ਿਆਦਾ ਹੈਗਾ। ਟਰਨ ਟੇਬਲ ਦਾ ਆਪਣਾ ਵਜ਼ਨ ਹੈ, ਫਿਰ ਉੱਤੇ ਇੰਜਨ ਆ ਜਾਂਦਾ ਉਹਦਾ ਵੀ ਉਹਦਾ ਵਜ਼ਨ ਹੁੰਦਾ, ਬਾਅਦ ਸਾਡੀ ਬਾਹਾਂ ਰਹਿ ਜਾਂਦੀ ਹੈ, ਲੱਤਾਂ ਰਹਿ ਜਾਂਦੀ ਹੈ, ਕਿਉਂਕਿ ਜ਼ੋਰ ਤੋਂ ਬਗੈਰ ਨਹੀਂ ਘੁੰਮਦਾ ਹੈਗਾ।